मैं गरीब सच टेक तू मेरे सतगुर पूरे देख तुम्हारा दर्शनों मेरा मन तीरे सतनाम वाहिगुरु साहिब जीओ प्रभ दातो दातार परयो जाचक इक शरणा मिले दान संत रेन जे लग पव जल तरना बिनत करो अरदास सुनो जे ठाकुर पावे देहे दर्श मन चाओ भगत एह मन ठहरावे भले ओ चराग अंधियार में सब कल उधरी इक नाम धर्म प्रगट सगल हर पवन में जन नानक गुर पार ब्रह्म प्रगट सगल हर पवन में जन नानक गुर पार ब्रह्म जुगो जुग अटल शब्द गुरु श्री गुरु ग्रंथ साहिब महाराज जी दी पावन पवित्र गोद दा आनंद माण रही सतगुरु श्री गुरु नानक दे पिता महाराज जी दे प्रकाश पुरब नू मनाउंदी होई गुरु प्यारी गुरु सवारी साध संगत वड़भागे हां अमृत वेले तो गुरबाणी नू कीर्तन राही सरवण कर रहे हाँ। आओ जिन्ना कु समा मिलया है गुरु नानक दे पिता महाराज जी दे गुण गायन करिए। सतगुरां दी सिफत तो पहला सारे ही फतेह प्रवान करो अते देव आशीष। वाहिगुरु जी का खालसा वाहिगुरु जी की फतेह। गुरु नानक दे पिता महाराज जी दे आगमन तो पहला दुनिया विच हनेरा ही हनेरा सी। हुण कई बारी असी कह सकते हाँ कि गुरु नानक दे पिता महाराज जी दे प्रकाश तो पहला कि सूरज नहीं निकलता सी। नहीं, सूरज तो निकलता सी, दिन भी हुंदा सी, पर यह हनेरा जेड़ा जुल्मा दा सी, यह हनेरा पापा दा सी। गुरु नानक पातशाह जी ने खुद अपने शब्दां विच यह गल बयान कीती है, हो वाल विकुनी होई आधेरे रहा ना कोई, कि मैं लभदा रहा पर मैनू किते भी चानण नहीं मिलिया, किते भी रोशनी मैनू नहीं मिली, क्योंकि दुनिया विच जुल्मा दा अते पापा दा हनेरा सी। गुरु नानक दे पिता महाराज जी दे आगमन तो पहला दियां तीन सदियां नू कालियां सदियां आख्या जांदा है, क्योंकि इन्हां सदियां विच इन्हां समां विच जुल्म ते पाप अत दे हुंदे सन। ते जे इन्हां पापा नू जुल्मा नू वंडना होवे ते तीन हिस्सों विच वंडे जा सकते हैं, जिमें कि तीन दशावां हुंदियां हन किसी भी देश दियां
दुनिया विच ए तीन दशा जेड़िया ने आम करके होंदिया हन, एक धार्मिक दशा, एक राजनीतिक दशा ते एक समाजक दशा। हुण जे असी धार्मिक दशा की गल कर लईए, असल विच जिहड़ा धर्म हुंदा है ये परमात्मा नूं मिलाण वास्ते हुंदा है। धर्म का जिहड़ा अपना अखरी अर्थ है वह हुंदा है फर्ज, ते धर्म जिहड़ा है ये मनुख नूं परमात्मा जी दे नाल जोड़दा है, वाहिगुरु जी दे नाल जोड़दा है। जदों गुरु नानक पातशाह जी का जन्म होया है उदों हिंदुस्तान विच तीन धार्मिक आगू सन, एक काजी, दूजे पंडित ते तीजे हिंदुआं विच एक जोगी मत सी जो कि उस समय बहुत प्रचलित सी। गुरु नानक पातशाह जी ने जदों इन्हां दे जीवन नूं देखिया है, असल विच इन्हां दी जिहड़ी कथनी सी ओह तां बहुत चंगी सी पर इन्हां दी करनी बिल्कुल बेकार सी। उपदेश बड़ा सोहणा करदे सी पर इन्हां दी जिहड़ी करनी है ओह बिल्कुल नहीं सी। गुरु नानक पातशाह जी ने यह गल लिखी है, कादी कूड़ बोल मल खाए, ब्राह्मण नावे जिया काए, जोगी जुगत न जाने, अंध तीने उजाड़े का बंध, शर्म धर्म का डेरा दूर, नानक कूड़ रहा भरपूर, शर्म धर्म दो छप खलोए, कूड़ फिरै प्रधान वे लालो, काजिया बामना की गल थकी, अगद पड़ै सैतान वे लालो। इस तरह दीआं गल्लां सतगुरां ने इन्हां बारे लिखिया है। जदों सतगुरां ने पंडतां दे ब्राह्मणां दे जीवन नूं देखिया है कि उपदेश दा बहुत सोहणा करदे हन, धार्मिक पुस्तकां नूं पढ़दे भी ने, दूजिआं नूं बहुत चंगी तरह समझांदे हन, पर यह जिहड़ी गल है ना उपदेश अपने हिरदे दे अंदर नहीं वसाउंदे। देखो बेनती करां, उपदेशक बनना कोई औखी गल नहीं, दूजे नूं उपदेश देना कोई औखी गल नहीं, औखी गल तां अपने जीवन विच उन्हां उपदेशां नूं ढालण हुंदी है। उपदेश मैं भी कर सकदा, होर भी कितने उपदेशक दुनिया विच ने, पर उन्हां उपदेशां नूं अपने उत्ते अमल करना यह गल बड़ी औखी है। सतगुर कहिंदे ने कि पंडतां दी हालत यह बन गई सी, ब्राह्मणां दी हालत यह बन गई सी कि दूजिआं नूं तां उपदेश दिंदे हन, धार्मिक पुस्तकां भी पढ़दे हन, पर केवल ते केवल यह सारा कुछ माया दी खातर हो रहा है। सतगुरां दा वचन गुरु नानक पातशाह जी दा, पंडित वाचै पोथियां ना बुझै विचार, अनको मति दे चलै माया का व्यापार। माया दी खातर यह दूजिआं नूं उपदेश दे दिंदे हन, माया दी खातर दूजिआं नूं समझा दिंदे हन, पर अपने आप कदे समझदे नहीं। दूजा मत सी जोगियां दा, जोगी सारा कुछ त्याग के, परिवार त्याग के, गृहस्थी त्याग के जंगलों विच चले जाना, ते हत्थ विच डंडा फड़ लेना, गल विच गोदड़ी पा लेनी, कन्ना विच मुंदरावां पा लेनियां, ते सिर मुना लेना, इस तरह का पाखंड वह करते सी। ते गुरु नानक पातशाह जी ने जदों उन्हां दे जीवन नूं देखिया, उन्हां नूं मिले हन, तां उह गल उन्हां दे सामने आख दित्ती कि हे जोगियो, ये तुसीं हत्थ विच जिहड़ा झंडा फड़िया होया है, शरीर उत्ते गोदड़ी पाई होई है, कन्नां विच मुंदरावां पा लईआं, सिर मुना लिया, पिंडे उत्ते सुहावण लई, कहिंदे इस तरह कदे परमात्मा नाल नहीं जुड़ सकदे हो, कदे परमात्मा विच अभेद नहीं हो सकते हो। गुरु नानक पातशाह जी का बचन सूही राग विच आप सारिआं नूं चेते होवेगा। सतगुरां ने गल आख दित्ती, जोग ना खिंता, जोग ना डंडै, जोग ना भसम चढ़ाइए, जोग ना मुंदी मूड मुड़ाइए, जोग ना सिंगी वाइए, अंजन माहे निरंजन रहिए, जो जुगत उपाइए। जोग का जिहड़ा अखरी अर्थ हुंदा हुंदा जुड़ना, कि तुसी हत्थ विच डंडा धारण करके, गोदड़ी पा के, एक धार्मिक कुड़ता पा के, सिर मुना करके, कन्ना विच मुंदरावां पा करके, कदे परमात्मा नाल नहीं जुड़ सकते, कदे परमात्मा नाल मिलाप नहीं हो सकता। ते परमात्मा नाल मिलाप किवें होएगा? सतगुरां ने आख दिता, अंजन माहे निरंजन रहिए, जोग जुगत उपाइए। परिवार विच रह करके, कालक विच रह करके, माया विच रहिंदिआं होइआं माया तो निर्लेप हो जाना, इस तरह असी परमात्मा नूं मिल सकदे हां।
ਉੱਤੇ ਸਿੱਖ ਧਰਮ ਵਿੱਚ ਇਸੇ ਕਰਕੇ ਗ੍ਰਸਤੀ ਨੂੰ ਪ੍ਰਧਾਨ ਆਖਿਆ ਗਿਆ ਹੈ। ਪਰਿਵਾਰ ਨੂੰ ਪ੍ਰਧਾਨ ਆਖਿਆ ਗਿਆ ਹੈ ਕਿ ਇਸ ਪਰਿਵਾਰ ਵਿੱਚ ਰਹਿ ਕਰਕੇ, ਗ੍ਰਸਤੀ ਵਿੱਚ ਰਹਿ ਕਰਕੇ ਬੱਚਿਆਂ ਨੂੰ ਪਾਲਦਿਆਂ ਹੋਇਆਂ ਜਿਹੜਾ ਪ੍ਰਮਾਤਮਾ ਨੇ ਸਾਨੂੰ ਜੀਵਨ ਦਿੱਤਾ ਹੈ, ਉਸ ਜੀਵਨ ਨੂੰ ਚੰਗੀ ਤਰ੍ਹਾਂ ਜਿੰਦਿਆਂ ਹੋਇਆਂ ਅਸੀਂ ਪਰਿਵਾਰ ਤੋਂ ਨਿਰਲੇਪ ਰਹਿ ਕੇ, ਮਾਇਆ ਤੋਂ ਨਿਰਲੇਪ ਰਹਿ ਕਰਕੇ ਪਰਮਾਤਮਾ ਵਿੱਚ ਅਭੇਦ ਹੋ ਸਕਦੇ ਹਾਂ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਸ ਸਮੇਂ ਦੀ ਜਿਹੜੀ ਧਾਰਮਿਕ ਦਸ਼ਾ ਸੀ ਉਸ ਬਾਰੇ ਬੜਾ ਸੋਹਣਾ ਬਿਆਨ ਕੀਤਾ ਹੈ। ਭਾਈ ਸਾਹਿਬ ਜੀ ਦੇ ਬਚਨ ਨੇ, ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਆਖਦੇ ਨੇ, ਚਾਰ ਵਰਨ ਚਾਰ ਮਜ਼ਹਬਾਂ ਜਗ ਵਿੱਚ ਹਿੰਦੂ ਮੁਸਲਮਾਨੀ, ਕਿ ਹਿੰਦੂਆਂ ਦੇ ਆਪਣੇ ਚਾਰ ਵਰਨ ਹੋ ਗਏ, ਮੁਸਲਮਾਨਾਂ ਨੇ ਚਾਰ ਮਜ਼ਹਬ ਤਿਆਰ ਕਰ ਲਏ। ਕਹਿੰਦੇ ਨੇ ਚਾਰ ਵਰਨ ਚਾਰ ਮਜ਼ਹਬਾਂ ਜਗ ਵਿੱਚ ਹਿੰਦੂ ਮੁਸਲਮਾਨੇ, ਖੁਦੀ ਬਖੀਲੀ ਤਕਬਰੀ ਖਿੰਚੋ ਤਾਣ ਕਰੇ ਨ ਤਿੱਗਿਆਣੇ, ਕਿ ਇੱਕ ਦੂਜੇ ਨਾਲ ਈਰਖਾ ਕਰਦੇ ਹਨ, ਕ੍ਰੋਧ ਰੱਖਦੇ ਹਨ, ਇਸ ਕਰਕੇ ਇੱਕ ਦੂਜੇ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਹਨ। ਖੁਦੀ ਬਖੀਲੀ ਤਕਬਰੀ ਖਿੱਚੋ ਤਾਣ ਕਰੇ ਨ ਤਿੰਗਿਆਨੇ, ਗੰਗ ਬਨਾਰਸ ਹਿੰਦੂਆਂ ਮੱਕਾ ਕਾਬਾ ਮੁਸਲਮਾਨੇ। ਹੁਣ ਹਿੰਦੂਆਂ ਨੇ ਆਪਣਾ ਜਿਹੜਾ ਤੀਰਥ ਹੈ ਉਹ ਗੰਗਾ ਨੂੰ ਮੰਨ ਲਿਆ, ਬਨਾਰਸ ਨੂੰ ਮੰਨ ਲਿਆ, ਅਤੇ ਮੁਸਲਮਾਨਾਂ ਨੇ ਆਪਣਾ ਤੀਰਥ ਮੱਕੇ ਨੂੰ ਮੰਨ ਲਿਆ, ਬਗਦਾਦ ਨੂੰ ਮੰਨ ਲਿਆ। ਗੰਗ ਬਨਾਰਸ ਹਿੰਦੂਆਂ ਮੱਕਾ ਕਾਬਾ ਮੁਸਲਮਾਨੇ, ਸੁੰਨਤ ਮੁਸਲਮਾਨ ਦੀ ਤਿਲਕ ਜੰਜੂ ਹਿੰਦੂ ਲੋਭਾਨੇ, ਕਿ ਹੁਣ ਮੁਸਲਮਾਨ ਨੇ ਆਪਣਾ ਜਿਹੜਾ ਧਾਰਮਿਕ ਚਿੰਨ੍ਹ ਹੈ ਉਹ ਸੁੰਨਤ ਕਰ ਲੈਣੀ, ਅਤੇ ਹਿੰਦੂਆਂ ਨੇ ਆਪਣਾ ਧਾਰਮਿਕ ਚਿੰਨ੍ਹ ਜੰਝੂ ਧਾਰਨ ਕਰਨਾ ਅਤੇ ਤਿਲਕ ਲਗਾ ਲੈਣਾ ਮੰਨ ਲਿਆ। ਜਿਵੇਂ ਕਿ ਅਸੀਂ ਸਿੱਖ ਹਾਂ ਅਤੇ ਸਿੱਖ ਜਦੋਂ ਸਿੱਖੀ ਵਿੱਚ ਪ੍ਰਵੇਸ਼ ਕਰਦਾ ਹੈ ਉਸ ਵਾਸਤੇ ਲਾਜ਼ਮੀ ਹੈ ਅੰਮ੍ਰਿਤ ਛਕੇ। ਸਿੱਖ ਦਾ ਜਿਹੜਾ ਧਾਰਮਿਕ ਚਿੰਨ੍ਹ ਹੈ ਉਹ ਕੇਸ਼ ਦਸਤਾਰ ਹੈ, ਅਤੇ ਅੱਜ ਕਮੇਟੀ ਵੱਲੋਂ ਉਪਰਾਲਾ ਵੀ ਕੀਤਾ ਗਿਆ ਹੈ ਕਿ ਅਸੀਂ ਦਸਤਾਰ ਸਜਾਈਏ, ਦਸਤਾਰ ਸਜਾਈਏ, ਪਟਕੇ ਛੱਡੀਏ, ਟੋਪੀਆਂ ਛੱਡੀਏ। ਇਹ ਬਹੁਤ ਵੱਡਾ ਇੱਕ ਉਪਰਾਲਾ ਹੈ, ਕਿਉਂਕਿ ਦਸਤਾਰ ਤੋਂ ਬਿਨਾਂ ਕਦੇ ਸਿੱਖ ਨਹੀਂ ਹੋ ਸਕਦਾ। ਇਹ ਸਾਡਾ ਇੱਕ ਧਾਰਮਿਕ ਚਿੰਨ੍ਹ ਹੈ ਅਤੇ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਇਸੀ ਤਰ੍ਹਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਲੜਨ ਵਾਸਤੇ ਸੁੰਨਤ ਮੁਸਲਮਾਨ ਦੀ ਤਿਲਕ ਜੰਝੋ ਹਿੰਦੂ ਲੋਭਾਨੇ। ਫਿਰ ਆਖਦੇ ਨੇ, ਰਾਮ ਰਹੀਮ ਕਹਿੰਦੇ ਇੱਕ ਨਾਮ ਦੋਏ ਰਾਹੇ ਬੁਲਾਨੇ। ਹੁੰਦਾ ਕੀ ਕਿ ਇੱਕ ਨੇ ਰਾਮ ਨੂੰ ਪਰਮਾਤਮਾ ਮੰਨ ਲਿਆ, ਇੱਕ ਨੇ ਰਹਿਮ ਨੂੰ ਪਰਮਾਤਮਾ ਮੰਨ ਲਿਆ। ਅਸਲ ਵਿੱਚ ਪਰਮਾਤਮਾ ਤਾਂ ਇੱਕ ਹੈ, ਪਰ ਇਹਨਾਂ ਨੇ ਦੋ ਰਸਤੇ ਚਾਲੂ ਕਰ ਦਿੱਤੇ, ਦੋ ਰਸਤੇ ਵੰਡ ਦਿੱਤੇ। ਇੱਕ ਆਖਦਾ ਰਹਿਮ ਹੀ ਅਸਲ ਪਰਮਾਤਮਾ ਹੈ, ਅਤੇ ਦੂਜਾ ਆਖਦਾ ਰਾਮ ਹੀ ਪਰਮਾਤਮਾ ਹੈ। ਪਰ ਦੇਖੋ, ਪਰਮਾਤਮਾ ਇੱਕ ਹੈ, ਉਸਦੇ ਨਾਮ ਜਿਹੜੇ ਨੇ ਉਹ ਅਨੇਕ ਨੇ। ਭਾਵੇਂ ਕੋਈ ਉਸਨੂੰ ਵਾਹਿਗੁਰੂ ਕਹੇ, ਕੋਈ ਅੱਲਾਹ ਕਹੇ, ਕੋਈ ਰਾਮ ਕਹੇ, ਕੋਈ ਰਹਿਮ ਕਹੇ, ਉਹ ਸਾਰਿਆਂ ਦੀ ਮੁਰਾਦ ਪੂਰੀ ਕਰਦਾ ਹੈ, ਸਾਰਿਆਂ ਦੀ ਅਰਦਾਸਾਂ ਸੁਣਦਾ ਹੈ। ਮੈਂ ਉਦਾਹਰਣ ਦਿੰਦਾ ਚਲਾਂ, ਕੋਈ ਪਾਣੀ ਨੂੰ ਪਾਣੀ ਆਖਦਾ ਹੈ, ਕੋਈ ਪਾਣੀ ਨੂੰ ਜਲ ਆਖਦਾ ਹੈ, ਕੋਈ ਪਾਣੀ ਨੂੰ ਵਾਟਰ ਆਖਦਾ ਹੈ, ਕੋਈ ਪਾਣੀ ਨੂੰ ਆਬ ਆਖਦਾ ਹੈ। ਪਰ ਜਦੋਂ ਪਿਆਸਾ ਪਾਣੀ ਪੀਂਦਾ ਹੈ ਨਾ, ਭਾਵੇਂ ਕੋਈ ਉਸਨੂੰ ਪਾਣੀ ਆਖੇ, ਭਾਵੇਂ ਕੋਈ ਉਸਨੂੰ ਜਲ ਆਖੇ, ਭਾਵੇਂ ਕੋਈ ਉਸਨੂੰ ਵਾਟਰ ਆਖੇ, ਭਾਵੇਂ ਕੋਈ ਉਸਨੂੰ ਆਬ ਆਖੇ, ਪਾਣੀ ਸਾਰਿਆਂ ਦੀ ਪਿਆਸ ਬੁਝਾਉਂਦਾ ਹੈ। ਉਹ ਨਹੀਂ ਦੇਖਦਾ ਕਿ ਕੋਈ ਮੈਨੂੰ ਆਬ ਕਹਿ ਰਿਹਾ ਹੈ, ਕੋਈ ਮੈਨੂੰ ਪਾਣੀ ਕਹਿ ਰਿਹਾ ਹੈ, ਕੋਈ ਮੈਨੂੰ ਜਲ ਕਹਿ ਰਿਹਾ ਹੈ, ਕੋਈ ਵਾਟਰ ਕਹਿ ਰਿਹਾ ਹੈ। ਬਸ ਕੋਈ ਉਸਨੂੰ ਪੀ ਲਏ ਅਤੇ ਪਾਣੀ ਸਾਰਿਆਂ ਦੀ ਪਿਆਸ ਬੁਝਾਉਂਦਾ ਹੈ। ਇਸੀ ਤਰ੍ਹਾਂ ਪਰਮਾਤਮਾ ਹੈ, ਕੋਈ ਪਰਮਾਤਮਾ ਜੀ ਦੀ ਭਗਤੀ ਵਿੱਚ ਜੁੜ ਜਾਏ, ਪਰਮਾਤਮਾ ਦੇ ਸਿਮਰਨ ਵਿੱਚ ਜੁੜ ਜਾਏ, ਫਿਰ ਪਰਮਾਤਮਾ ਨਹੀਂ ਦੇਖਦਾ ਕੋਈ ਮੈਨੂੰ ਰਾਮ ਕਹਿ ਰਿਹਾ ਹੈ, ਰਹਿਮ ਕਹਿ ਰਿਹਾ ਹੈ, ਅੱਲਾਹ ਕਹਿ ਰਿਹਾ ਹੈ, ਗੋੜ ਕਹਿ ਰਿਹਾ ਹੈ, ਵਾਹਿਗੁਰੂ ਕਹਿ ਰਿਹਾ ਹੈ। ਉਹ ਸਾਰਿਆਂ ਦੀ ਮੁਰਾਦ ਪੂਰੀ ਕਰਦਾ ਹੈ, ਭਾਵੇਂ ਕੋਈ ਸਿੱਖ ਹੋਵੇ, ਕੋਈ ਈਸਾਈ ਹੋਵੇ, ਕੋਈ ਹਿੰਦੂ ਹੋਵੇ, ਕੋਈ ਮੁਸਲਮਾਨ ਹੋਵੇ। ਪਰਮਾਤਮਾ ਸਾਰਿਆਂ ਨੂੰ ਖਾਣ ਵਾਸਤੇ ਦਿੰਦਾ ਹੈ ਅਤੇ ਸਾਰਿਆਂ ਨੂੰ ਪਾਉਣ ਵਾਸਤੇ ਦਿੰਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਹਾਲਤ ਇਹ ਬਣ ਗਈ, ਰਾਮ ਰਹੀਮ ਕਹਿੰਦੇ ਇੱਕ ਨਾਮ ਦੋਏ ਰਾਹੇ ਬੁਲਾਨੇ, ਸੱਚ ਕਿਨਾਰੇ ਰਹਿ ਗਿਆ ਖੈ ਮਰਦੇ ਹਿੰਦੂ ਮੌਲਾਨੇ, ਸਿਰੋਂ ਨਾ ਮਿੱਟੇ ਆਵਨ ਜਾਣੇ। ਹੁਣ ਧਰਮ ਬਣਾਇਆ ਸੀ ਪਰਮਾਤਮਾ ਨੂੰ ਮਿਲਣ ਵਾਸਤੇ, ਧਰਮ ਸੀ ਪਰਮਾਤਮਾ ਵਿੱਚ ਅਭੇਦ ਹੋਣ ਵਾਸਤੇ, ਪਰ ਇਹ ਧਰਮ ਕਿਤੇ ਮਨੁੱਖਤਾ ਨੂੰ ਪਰਮਾਤਮਾ ਤੋਂ ਬਹੁਤ ਦੂਰ ਲੈ ਗਿਆ, ਕਿਉਂਕਿ ਹਾਲਤ ਆਪਣੇ ਪੇਟ ਭਰਨ ਵਾਲੀ ਬਣ ਗਈ, ਹਾਲਤ ਕੇਵਲ ਤੇ ਕੇਵਲ ਰੋਟੀ ਕਮਾਉਣ ਵਾਲੀ ਹੋ ਗਈ।
ਤੇ ਜਿੱਥੇ ਰੋਟੀ ਕਮਾਉਣ ਦੀ ਗੱਲ ਹੋਵੇ ਉੱਥੇ ਧਰਮ ਜਿਹੜਾ ਉਹ ਪਿੱਛੇ ਰਹਿ ਜਾਂਦਾ ਹੈ। ਤੇ ਸਿੱਖ ਇਤਿਹਾਸ ਨੇ ਇਹ ਗੱਲ ਵੀ ਲਿਖੀ ਹੈ ਕਿ ਉਸ ਸਮਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ ਉਸ ਸਮੇਂ ਸਮਾਜ ਦੀ ਦਸ਼ਾ ਵੀ ਅਤ ਦੀ ਨੀਵੀਂ ਸੀ, ਕਿਉਂਕਿ ਹਿੰਦੂਆਂ ਵਿੱਚ ਚਾਰ ਵਰਣ ਸੀ। ਮਨੂ ਸਿਮਰਤੀ ਦੇ ਅਨੁਸਾਰ ਬ੍ਰਾਹਮਣ ਜਿਹੜੇ ਨੇ, ਪੰਡਿਤ ਜਿਹੜੇ ਨੇ, ਇਹ ਸਭ ਤੋਂ ਉੱਚ ਸੀ, ਤੇ ਇਹਨਾਂ ਤੋਂ ਥੱਲੇ ਖੱਤਰੀ, ਖੱਤਰੀਆਂ ਤੋਂ ਥੱਲੀ ਵੈਸ, ਤੇ ਵੈਸਾਂ ਤੋਂ ਥੱਲੇ ਸ਼ੂਦਰ। ਸ਼ੂਦਰਾਂ ਦੀ ਹਾਲਤ ਜਿਹੜੀ ਹੈ ਉਹ ਸਭ ਤੋਂ ਬੇਕਾਰ ਸੀ, ਸ਼ੂਦਰਾਂ ਨੂੰ ਸਭ ਤੋਂ ਨੀਵੇਂ ਸਮਝਿਆ ਜਾਂਦਾ ਸੀ। ਬ੍ਰਾਹਮਣ ਦਾ ਕੰਮ ਸੀ ਕੇਵਲ ਤੇ ਕੇਵਲ ਪਾਠ ਕਰਨਾ, ਵੇਦ ਪੜ੍ਹਨੇ, ਪਾਠ ਵੇਦ ਧਾਰਮਿਕ ਗੱਲਾਂ ਕਰਨੀਆਂ, ਤੇ ਫਿਰ ਖੱਤਰੀਆਂ ਦਾ ਕੰਮ ਸੀ ਕੇਵਲ ਤੇ ਕੇਵਲ ਲੜਨਾ, ਤੇ ਵੈਸ ਜਿਹੜੇ ਸੀ ਉਹਨਾਂ ਦਾ ਕੰਮ ਸੀ ਕੇਵਲ ਤੇ ਕੇਵਲ ਵਿਆਪਾਰ ਕਰਨਾ, ਤੇ ਜਿਹੜੇ ਸ਼ੂਦਰ ਸੀ ਉਹਨਾਂ ਦਾ ਕੰਮ ਸੀ ਸਾਰਿਆਂ ਦੀ ਸੇਵਾ ਕਰਨੀ, ਜੇ ਰੋਟੀ ਮਿਲ ਗਈ ਤਾਂ ਠੀਕ ਹੈ, ਨਹੀਂ ਤਾਂ ਭੁੱਖੇ ਸੋ ਜਾਣਾ। ਇਹ ਹਾਲਤ ਸਮਾਜ ਦੀ ਸੀ, ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਾਂ ਇਹ ਗੱਲ ਆਖ ਦਿੱਤੀ ਕਿ ਜੋ ਵੀ ਮੇਰੇ ਦਰ ਤੇ ਆਏਗਾ, ਭਾਵੇਂ ਖੱਤਰੀ ਹੋਵੇ, ਬ੍ਰਾਹਮਣ ਹੋਵੇ, ਸੂਦ ਹੋਵੇ, ਵੈਸ ਹੋਵੇ, ਸਾਰਿਆਂ ਨੂੰ ਉਪਦੇਸ਼ ਦਿੱਤਾ ਜਾਏਗਾ। ਮਨੂ ਸਿਮਰਤੀ ਦੇ ਅੰਦਰ ਇਹ ਗੱਲ ਲਿਖੀ ਹੋਈ ਹੈ, ਕਦੇ ਪੜ੍ਹ ਕੇ ਦੇਖਣਾ। ਬ੍ਰਾਹਮਣ ਭਾਵੇਂ ਚੋਰ ਹੋਵੇ, ਉਸਦਾ ਕਰੈਕਟਰ ਲੂਜ ਹੋਵੇ, ਬਦ ਚਲਨ ਹੋਵੇ, ਬ੍ਰਾਹਮਣ ਜਿਹੜਾ ਵੱਡਾ ਦੇਵਤਾ ਹੈ। ਜੇ ਬ੍ਰਾਹਮਣ ਚੋਰੀ ਕਰ ਲਏ ਤਾਂ ਉਸਨੂੰ ਸਜ਼ਾ ਨਾ ਦਿੱਤੀ ਜਾਏ, ਕਿਉਂਕਿ ਬ੍ਰਾਹਮਣ ਚੋਰੀ ਕਰੇਗਾ ਤੇ ਉਹ ਆਪਣੇ ਪੇਟ ਦੀ ਖਾਤਰ ਕਰੇਗਾ, ਉਸ ਵਿੱਚ ਬ੍ਰਾਹਮਣ ਦਾ ਦੋਸ਼ ਨਹੀਂ, ਦੋਸ਼ ਜਿਹੜਾ ਉਹ ਰਾਜੇ ਦਾ ਹੈ। ਬ੍ਰਾਹਮਣ ਜਗਤ ਵਿੱਚ ਭੁੱਖਾ ਕਿਉਂ ਰਿਹਾ? ਇਹ ਬ੍ਰਾਹਮਣ ਦੀ ਉੱਚਤਾ ਸੀ, ਤੇ ਸ਼ੂਦਰ ਦੀ ਕਿਤਨੀ ਨੀਵੀਂ ਗੱਲ ਸੀ। ਸ਼ੂਦਰ ਨੂੰ ਗਿਆਨ ਨਾ ਦੇਵੋ, ਸ਼ੂਦਰ ਨੂੰ ਕੋਈ ਪੜ੍ਹਾਈ ਲਿਖਾਈ ਨਾ ਕਰਾਵੋ, ਤੇ ਸ਼ੂਦਰ ਪੜ੍ਹਿਆ ਲਿਖਿਆ ਹੋ ਜਾਏ, ਜੇ ਸ਼ੂਦਰ ਪਰਮਾਤਮਾ ਦੀ ਭਗਤੀ ਵਿੱਚ ਜੁੜ ਜਾਏ, ਜੇ ਸ਼ੂਦਰ ਨੂੰ ਗਿਆਨ ਹੋ ਜਾਏ ਤਾਂ ਉਸਨੂੰ ਜਗਤ ਵਿੱਚ, ਸਮਾਜ ਵਿੱਚ ਸਤਿਕਾਰ ਨਾ ਦਿੱਤਾ ਜਾਏ, ਕਿਉਂਕਿ ਉਹ ਨੀਵਾਂ ਹੈ ਤੇ ਨੀਵੇਂ ਨੂੰ ਸਤਿਕਾਰ ਨਹੀਂ ਦਿੱਤਾ ਜਾਂਦਾ। ਤੇ ਸਮਾਜ ਵਿੱਚ ਇਹ ਗੱਲ ਸੀ, ਜੇ ਸ਼ੂਦਰ ਕਿਸੇ ਊਚ ਜਾਤੀਏ ਨੂੰ, ਕਿਸੇ ਬ੍ਰਾਹਮਣ ਨੂੰ ਜਾਂ ਖੱਤਰੀ ਨੂੰ ਕੋਈ ਕਠੋਰ ਬਚਨ ਆਖ ਦੇਵੇ, ਕੋਈ ਕਠੋਰ ਗੱਲ ਕਰ ਲਏ, ਤੇ ਉਸ ਸ਼ੂਦਰ ਦੀ ਰਾਜਾ ਇੰਨੀ ਘੱਟੋ ਘੱਟ ਸਜ਼ਾ ਦੇਵੇ ਕਿ ਉਸ ਸ਼ੂਦਰ ਦੀ ਜੀਭ ਕਟਾ ਦੇਵੇ। ਇਹ ਸਭ ਤੋਂ ਕਮ ਸਜ਼ਾ ਸੀ। ਜੇ ਕੋਈ ਸ਼ੂਦਰ ਊਚ ਜਾਤੀਏ ਨੂੰ ਕੋਈ ਕਠੋਰ ਬਚਨ ਆਖ ਦੇਵੇ ਤੇ ਰਾਜਾ ਘੱਟੋ ਘੱਟ ਇੰਨਾ ਕਰੇ ਕਿ ਉਸ ਸ਼ੂਦਰ ਦੀ ਜੀਭ ਕਟਾ ਦੇਵੇ, ਕਿਉਂਕਿ ਉਹ ਅੱਤ ਦਾ ਨੀਵਾਂ ਹੈ। ਇਸ ਤਰ੍ਹਾਂ ਦੀਆਂ ਗੱਲਾਂ ਸਮਾਜ ਵਿੱਚ ਸੀ, ਤੇ ਇਸਤਰੀ ਜਿਸ ਨੂੰ ਸਮਾਜ ਵਿੱਚ ਦਰਜਾ ਦਿੱਤਾ ਜਾਣਾ ਸੀ ਬਰਾਬਰ ਦਾ, ਉਸ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਇਸਤਰੀ ਦੀ ਹਾਲਤ ਇਹ ਸੀ, ਉਸ ਨੂੰ ਕੇਵਲ ਤੇ ਕੇਵਲ ਸੰਤਾਨ ਪੈਦਾ ਕਰਨ ਵਾਸਤੇ, ਇਸਤਰੀ ਨੂੰ ਕੇਵਲ ਤੇ ਕੇਵਲ ਰਸੋਈ ਵਿੱਚ ਰੋਟੀ ਪਕਾਉਣ ਵਾਸਤੇ ਰੱਖਿਆ ਜਾਂਦਾ ਸੀ। ਇਸਤਰੀ ਨੂੰ ਪੜ੍ਹਾਇਆ ਨਹੀਂ ਜਾਂਦਾ ਸੀ, ਨਾ ਹੀ ਇਸਤਰੀ ਹਿੰਦੂ ਧਰਮ ਵਿੱਚ ਪ੍ਰਵੇਸ਼ ਕਰ ਸਕਦੀ ਸੀ, ਕਿਉਂਕਿ ਹਿੰਦੂ ਧਰਮ ਵਿੱਚ ਪ੍ਰਵੇਸ਼ ਕਰਨ ਵਾਸਤੇ ਜਨੇਊ ਧਾਰਨ ਕਰਨਾ ਪੈਂਦਾ ਸੀ, ਤੇ ਹਿੰਦੂ ਸਮਾਜ ਵਿੱਚ ਇਸਤਰੀ ਜਿਹੜੀ ਹੈ ਉਹ ਜਨੇਊ ਧਾਰਨ ਨਹੀਂ ਕਰ ਸਕਦੀ। ਇਹ ਸਮਾਨਤਾ ਵੀ ਗੁਰੂ ਨਾਨਕ ਦੇਵ ਪਿਤਾ ਮਹਾਰਾਜ ਜੀ ਨੇ ਦਿੱਤੀ ਹੈ, ਭਾਵੇਂ ਇਸਤਰੀ ਹੋਵੇ ਭਾਵੇਂ ਮਰਦ ਹੋਵੇ, ਹਰ ਇੱਕ ਮਨੁੱਖ ਪਰਮਾਤਮਾ ਦਾ ਨਾਮ ਜਪ ਸਕਦਾ ਹੈ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਸ ਉੱਤੇ ਪੱਕੀ ਮੋਹਰ ਲਗਾ ਦਿੱਤੀ ਕਿ ਜਦੋਂ ਸਿੱਖ ਅੰਮ੍ਰਿਤ ਛਕੇਗਾ ਫਿਰ ਸਿੱਖਣੀ ਵੀ ਅੰਮ੍ਰਿਤ ਛਕੇਗੀ, ਜੇ ਸਿੱਖ ਨਿਤਨੇਮ ਕਰੇਗਾ ਤਾਂ ਸਿੱਖਣੀ ਵੀ ਨਿਤਨੇਮ ਕਰੇਗੀ। ਜਿਹੜਾ ਸਿੱਖ ਮਨੁੱਖ ਕੰਮ ਕਰ ਸਕਦਾ ਹੈ ਉਹੀ ਸਿੰਘਣੀ ਕਰ ਸਕਦੀ ਹੈ, ਕਿਉਂਕਿ ਸਿੱਖੀ ਧਰਮ ਵਿੱਚ ਇਸਤਰੀ ਨੂੰ ਬਰਾਬਰ ਦਾ ਦਰਜਾ ਦਿੱਤਾ ਗਿਆ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਹੋਇਆ ਹੈ ਉਦੋਂ ਇਸਤਰੀ ਦੀ ਸਮਾਂ ਵਿੱਚ ਅਤ ਦੀ ਦੂਰਦਰਸ਼ਾ ਸੀ, ਕਿਉਂਕਿ ਹਿੰਦੂਆਂ ਦੇ ਧਾਰਮਿਕ ਗ੍ਰੰਥਾਂ ਨੇ ਇਸਤਰੀ ਨੂੰ ਅਤ ਤਰਸਯੋਗ ਬਣਾ ਦਿੱਤਾ ਸੀ। ਕਦੇ ਪਦਮ ਪੁਰਾਣ ਪੜ੍ਹਨਾ, ਪਦਮ ਪੁਰਾਣ ਵਿੱਚ ਇਹ ਗੱਲ ਲਿਖੀ ਹੋਈ ਹੈ, ਪਤੀ ਭਾਵੇਂ ਡਾਕੂ ਹੋਵੇ, ਪਤੀ ਭਾਵੇਂ ਚੋਰ ਹੋਵੇ, ਚੋਰੀ ਕਰਦਾ ਹੋਵੇ, ਡਕੈਤੀਆਂ ਭੰਨਦਾ ਹੋਵੇ, ਪਤੀ ਲੰਗੜਾ ਹੋਵੇ, ਲੁੱਲਾ ਹੋਵੇ, ਸ਼ਰਾਬੀ ਹੋਵੇ, ਕਬਾਬੀ ਹੋਵੇ, ਕੁੜੀਬਾਜ਼ ਹੋਵੇ, ਜੂਏਬਾਜ਼ ਹੋਵੇ, ਅਤ ਦੇ ਵਿਕਾਰ ਕਰਦਾ ਹੋਵੇ, ਕਤਲ ਕਰਦਾ ਹੋਵੇ, ਪਰ ਪਤਨੀ ਵਾਸਤੇ ਪਤੀ ਜਿਹੜਾ ਉਹ ਪਰਮਾਤਮਾ ਦੀ ਤਰ੍ਹਾਂ, ਤੇ ਪਤੀ ਨੂੰ ਪਤਨੀ ਨੂੰ ਆਪਣੇ ਪਤੀ ਦੀ ਪਰਮਾਤਮਾ ਵਰਗੀ ਪੂਜਾ ਕਰਨੀ ਚਾਹੀਦੀ ਹੈ। ਇਹ ਪਦਮ ਪੁਰਾਣ ਵਿੱਚ ਗੱਲ ਲਿਖੀ ਹੋਈ ਹੈ। ਇਸ ਤਰ੍ਹਾਂ ਦੀ
ਇਸਤਰੀ ਦੀ ਤਰਸਯੋਗ ਦਸ਼ਾ ਜਿਹੜੀ ਹੈ ਉਹ ਜਗਤ ਵਿੱਚ ਸੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਹੋਕਾ ਮਾਰਿਆ ਹੈ, ਸਤਿਗੁਰਾਂ ਨੇ ਇਹ ਐਲਾਨ ਕਰ ਦਿੱਤਾ, ਸੋ ਕਿਉਂ ਮੰਦਾ ਆਖੀਏ ਜਿਤ ਜੰਮੈ ਰਾਜਾਨ, ਕਿ ਜਿਨ੍ਹਾਂ ਤੋਂ ਰਾਜਾ ਪੈਦਾ ਹੁੰਦੇ ਹਨ, ਜਿਨ੍ਹਾਂ ਤੋਂ ਬਾਦਸ਼ਾਹ ਪੈਦਾ ਹੁੰਦੇ ਹਨ, ਭਗਤ ਪੈਦਾ ਹੁੰਦੇ ਹਨ, ਉਸਨੂੰ ਮਾੜਾ ਨਹੀਂ ਆਖਿਆ ਜਾ ਸਕਦਾ। ਜੇ ਗੱਲ ਕਰ ਲਈਏ ਰਾਜਨੀਤਿਕ ਦਸ਼ਾ ਦੀ ਤਾਂ ਉਹ ਵੀ ਅੱਤ ਦੀ ਖਰਾਬ ਸੀ, ਕਿਉਂਕਿ ਰਾਜਾ ਅਸਲ ਹੁੰਦਾ, ਬਾਦਸ਼ਾਹ ਅਸਲ ਹੁੰਦਾ ਪ੍ਰਜਾ ਦੀ ਰਾਖੀ ਕਰਨ ਵਾਸਤੇ, ਕਿ ਉਹ ਪ੍ਰਜਾ ਦੀ ਰਾਖੀ ਕਰੇਗਾ। ਜਿਵੇਂ ਕਿ ਕੋਈ ਪੈਲੀ ਹੈ, ਖੇਤ ਹੈ, ਖੇਤ ਵਿੱਚ ਖੇਤੀ ਖੜੀ ਹੈ, ਫਸਲ ਖੜੀ ਹੋਈ ਹੈ, ਅਤੇ ਕਿਸਾਨ ਕੀ ਕਰਦਾ ਹੈ ਫਸਲ ਨੂੰ ਬਚਾਉਣ ਵਾਸਤੇ ਜਾਨਵਰਾਂ ਤੋਂ, ਕਿ ਜਾਨਵਰ ਕਿਤੇ ਮੇਰੀ ਫਸਲ ਨੂੰ ਖਾ ਨਾ ਜਾਣ, ਉਸ ਪੈਲੀ ਦੀ ਖੇਤ ਦੀ ਚਹੁੰ ਪਾਸੀ ਵਾੜ ਕਰ ਦਿੰਦਾ, ਕੰਧ ਬਣਾ ਦਿੰਦਾ, ਅਤੇ ਕਈ ਵਾਰੀ ਤਾਰ ਬੰਨ ਦਿੰਦਾ। ਪਰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਜੇ ਉਹ ਵਾੜ ਉਸ ਫਸਲ ਨੂੰ ਨੁਕਸਾਨ ਪਹੁੰਚਾ ਦੇ ਤਾਂ ਫਿਰ ਉਸ ਫਸਲ ਦੀ ਰਾਖੀ ਕੌਣ ਕਰੇਗਾ। ਕਹਿੰਦੇ ਇਸੀ ਤਰ੍ਹਾਂ ਰਾਜੇ ਜਿਹੜੇ ਹੁੰਦੇ ਨੇ, ਬਾਦਸ਼ਾਹ ਜਿਹੜੇ ਹੁੰਦੇ ਹਨ, ਇਹ ਪ੍ਰਜਾ ਦੀ ਰਾਖੀ ਵਾਸਤੇ ਹੁੰਦੇ ਹਨ, ਪਰ ਜੇ ਰਾਜਾ ਹੀ ਹੁਣ ਪ੍ਰਜਾ ਦਾ ਖੂਨ ਚੂਸਦਾ ਰਹੇ ਤਾਂ ਫਿਰ ਇਸ ਪ੍ਰਜਾ ਨੂੰ ਬਚਾਏਗਾ ਕੌਣ। ਇਹ ਤਿੰਨੇ ਵੀ ਦਸ਼ਾ ਮੈਂ ਆਪ ਜੀ ਦੇ ਸਾਹਮਣੇ ਰੱਖੀਆਂ ਨੇ। ਉਸ ਸਮੇਂ ਦੀ ਹਾਲਤ ਇਹ ਬਣ ਗਈ ਕਿ ਧਾਰਮਿਕ ਦਸ਼ਾ ਵੀ ਅਤ ਦੀ ਗਿਰੀ ਹੋਈ, ਸਮਾਜਿਕ ਤੇ ਰਾਜਨੀਤਿਕ ਦਸ਼ਾ ਵੀ ਅਤ ਦੀ ਨੀਵੀਂ ਹੋ ਗਈ ਸੀ। ਧਰਤੀ ਉੱਤੇ ਪਾਪਾਂ ਦਾ ਤੇ ਜ਼ੁਲਮਾਂ ਦਾ ਪਾਪ ਅਤ ਵਧ ਗਿਆ ਸੀ। ਦੁਨੀਆਂ ਵਿੱਚ ਹਨੇਰਾ ਹੀ ਹਨੇਰਾ ਸੀ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਨੇ, ਹੋ ਭਾਲ ਵਿਕੁੰਨੀ ਹੋਈ ਆਧੇਰੇ ਰਹਿਣਾ ਕੋਈ, ਮੈਨੂੰ ਕਿਤੇ ਵੀ ਚਾਨਣ ਪ੍ਰਾਪਤ ਨਹੀਂ ਹੋਇਆ, ਚਾਨਣ ਨਹੀਂ ਦਿਸਿਆ ਹੈ, ਕਿਉਂਕਿ ਜਗਤ ਵਿੱਚ ਸੰਸਾਰ ਵਿੱਚ ਜ਼ੁਲਮਾਂ ਦਾ ਹਨੇਰਾ ਸੀ, ਪਾਪਾਂ ਦਾ ਹਨੇਰਾ ਸੀ। ਤੇ ਜਦੋਂ ਧਰਤੀ ਪਰੇਸ਼ਾਨ ਹੋ ਗਈ ਨਾ, ਫਿਰ ਧਰਤੀ ਨੇ ਮਿਲ ਕਰਕੇ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ, ਅਰਜੋਈ ਕੀਤੀ ਹੈ, ਸੱਚੇ ਪਾਤਸ਼ਾਹ ਹੁਣ ਇਹ ਪਾਪਾਂ ਦਾ ਜ਼ੁਲਮਾਂ ਦਾ ਵਜਨ ਜਿਹੜਾ, ਬੋਝ ਜਿਹੜਾ ਮੇਰੇ ਉੱਤੋਂ ਬਹੁਤ ਵਧ ਗਿਆ ਹੈ। ਕਵੀ ਸੰਤੋਖ ਸਿੰਘ ਚੂੜਾਮਣੀ ਜੀ ਨੇ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਦੇ ਅੰਦਰ ਇਹ ਗੱਲ ਬਿਆਨ ਕੀਤੀ ਹੈ। ਉਹ ਲਿਖਦੇ ਹਨ, ਬਹਿਓ ਭਾਰ ਧਰ ਪਰ ਅਧਿਕ ਧਰਮ ਧਰਤ ਨੈ ਧੀਰ। ਕਹਿੰਦੇ ਨੇ ਜਗਤ ਉੱਤੇ, ਧਰਤੀ ਉੱਤੇ ਪਾਪਾਂ ਦਾ ਵਜਨ ਬਹੁਤ ਵਧ ਗਿਆ, ਧਰਮ ਜਿਹੜਾ ਉਹ ਖੰਭ ਲਗਾ ਕੇ ਉੱਡ ਗਿਆ। ਭਾਇਓ ਪਾਰ ਧਰ ਪਰ ਅਧਿਕ ਧਰਮ ਧਰਤ ਨੈ ਧੀਰ। ਕਹਿੰਦੇ ਵਿਆਕੁਲ ਬਹੀ ਵੀਰ, ਇਹ ਧਰਤੀ ਜਿਹੜੀ ਹੈ ਇਹ ਵਿਆਕੁਲ ਹੋ ਗਈ। ਏਕੰਕਾਰ ਅਰਾਧਨ ਕੀਨਾ ਬਨਤ ਬੇਨਤੀ ਬਹੀ ਅਧੀਨਾ। ਏਕੰਕਾਰ ਕਹਿੰਦੇ ਨੇ ਪਰਮ ਪੁਰਖ ਪਰਮ ਪੇਸ਼ਰ ਪਰ ਪੁਰਖ ਪੁਰਾਤਨ ਪਰਮ ਪਰਾਵਰ ਨਾਥ ਸਨਾਤਨ। ਹੇ ਪਰਮਾਤਮਾ ਜੀ, ਤੂੰ ਸਭ ਤੋਂ ਵੱਡਾ ਹੈ, ਸਭ ਤੋਂ ਪੁਰਾਣਾ ਹੈ, ਤੇ ਤੇਰੇ ਤੋਂ ਵੱਡਾ ਸ਼ਕਤੀਵਾਨ ਇਸ ਸੰਸਾਰ ਵਿੱਚ ਕੋਈ ਨਹੀਂ। ਕਲਮਲ ਕਲਕੇ ਕਾਲ ਬਿਥਾਰਾ ਅਭੈ ਭਾਰ ਨਾ ਜਾਏ ਸੰਭਾਰਾ। ਕਿ ਕਲਯੁਗ ਵਿੱਚ ਮੇਰੇ ਉੱਤੇ ਪਾਪਾਂ ਦਾ ਜ਼ੁਲਮਾਂ ਦਾ ਹਨੇਰਾ ਬਹੁਤ ਵਧ ਗਿਆ, ਵਜਨ ਬਹੁਤ ਵਧ ਗਿਆ ਹੈ। ਸਤਯੁਗ ਸੀ, ਸਤਯੁਗ ਵਿੱਚ ਪਾਪਾਂ ਦਾ ਕੋਈ ਵਜਨ ਨਹੀਂ ਸੀ, ਕੋਈ ਪਾਪ ਨਹੀਂ ਹੁੰਦੇ ਸੀ। ਉਸ ਤੋਂ ਬਾਅਦ ਤ੍ਰੇਤਾ ਯੁਗ ਆਇਆ, ਤ੍ਰੇਤੇ ਵਿੱਚ ਕੁਝ ਪਾਪ ਸ਼ੁਰੂ ਹੋਏ, ਚਲੋ ਫਿਰ ਵੀ ਮੈਨੂੰ ਸਹਾਰਾ ਮਿਲਦਾ ਰਿਹਾ, ਆਸਰਾ ਮਿਲਦਾ ਰਿਹਾ। ਉਸ ਤੋਂ ਬਾਅਦ ਦੁਆਪਰ ਆਇਆ, ਦੁਆਪਰ ਵਿੱਚ ਕੁਝ ਹੋਰ ਜ਼ੁਲਮ ਵਧ ਗਏ, ਫਿਰ ਵੀ ਮੈਂ ਟਿਕੀ ਰਹੀ, ਇਸ ਵਜਨ ਨੂੰ ਸਹਿਣ ਕਰਦੀ ਰਹੀ। ਪਰ ਕਹਿੰਦੇ ਹੁਣ ਕਲਯੁਗ ਆ ਗਿਆ, ਤੇ ਕਲਯੁਗ ਵਿੱਚ ਇਹਨਾਂ ਪਾਪਾਂ ਦਾ ਜ਼ੁਲਮਾਂ ਦਾ ਵਜਨ ਮੈਂ ਸਹਿਣ ਨਹੀਂ ਕਰ ਸਕਦੀ। ਕਵੀ ਸੰਤੋਖ ਸਿੰਘ ਚੂੜਾਮਣੀ ਜੀ ਲਿਖਦੇ ਨੇ, ਸਤਯੁਗ ਮੈਂ ਚਾਰੋ ਚਰਨ ਤ੍ਰੇਤੇ ਤੀਨ ਰਹਾਏ, ਦੁਆਪਰ ਮੈਂ ਦੋ ਕਲਯੁਗ ਏਕ ਟਿਕਾਏ, ਏਕ ਚਰਨ ਤੇ ਟਿਕਾ ਨਾ ਜਾਈ ਬਿਨ ਅਵਲੰਬਨਾ ਥਿਰਤਾ ਪਾਈ। ਹੇ ਪਰਮਾਤਮਾ ਜੀ, ਸਤਯੁਗ ਵਿੱਚ ਸੱਚਾਈ ਦੇ ਚਾਰੇ ਚਰਨ ਸੀ, ਤ੍ਰੇਤੇ ਵਿੱਚ ਉਹ ਤਿੰਨ ਰਹਿ ਗਏ, ਦੁਆਪਰ ਵਿੱਚ ਦੋ ਰਹਿ ਗਏ, ਤੇ ਦੋ ਚਰਨਾਂ ਤੇ ਵੀ ਮੈਂ ਟਿੱਕੀ ਰਹੀ, ਖੜੀ ਰਹੀ। ਪਰ ਹੁਣ ਇਹ ਕਲਯੁਗ ਆ ਗਿਆ, ਕਲਯੁਗ ਵਿੱਚ ਇੱਕ ਪੈਰ ਰਹਿ ਗਿਆ ਹੈ, ਤੇ ਇੱਕ ਪੈਰ ਦੇ ਉੱਤੇ ਮੈਂ ਟਿਕ ਨਹੀਂ ਸਕਦੀ। ਇਸ ਕਰਕੇ ਸਾਰੀ ਲੋਕਾਂ ਨੇ ਮਿਲ ਕੇ ਪਰਮਾਤਮਾ ਅੱਗੇ ਅਰਜੋਈ ਕੀਤੀ, ਏਕ ਚਰਨ ਤੇ ਟਿਕਾ ਨਾ ਜਾਈ ਬਿਲ ਅੰਬਨਾ ਥਿਰਤਾ ਪਾਈ, ਏਕੰਕਾਰ ਬਿਨੈ ਸੁਨ ਲੀਜੈ ਥਿਰ ਹੋਵਨ ਕੋ ਅਮਲਮ ਦੀਜੈ। ਹੇ ਪਰਮਾਤਮਾ ਜੀ, ਹੁਣ ਮੈਂ ਇੱਕ ਪੈਰ ਤੋਂ ਟਿਕ ਨਹੀਂ ਸਕਦੀ, ਤੂੰ ਮੈਨੂੰ ਟਿਕਾਉਣ ਵਾਸਤੇ ਇੱਕ ਸਹਾਰਾ ਦੇ, ਕੋਈ ਆਸਰਾ ਦੇ, ਤਾਂ ਕਰਕੇ ਮੈਂ ਇਹਨਾਂ ਵਜਨਾਂ ਦਾ, ਇਹਨਾਂ ਪਾਪਾਂ ਦਾ, ਜ਼ੁਲਮਾਂ ਦਾ ਵਜਨ ਜਿਹੜਾ ਉਹ ਸਹਿਣ ਕਰ ਸਕਾਂ। ਭਾਈ ਸਾਹਿਬ ਭਾਈ ਗੁਰਦਾਸ ਜੀ ਆਖਦੇ ਨੇ,
ਜਦੋਂ ਧਰਤੀ ਨੇ ਅਰਜ਼ੋਈ ਕੀਤੀ ਹੈ ਪਰਮਾਤਮਾ ਜੀ ਦੇ ਸਾਹਮਣੇ ਤੇ ਪਰਮਾਤਮਾ ਨੇ ਇਸ ਦੀ ਅਰਦਾਸ ਸੁਣੀ ਹੈ ਤੇ ਅਰਦਾਸ ਸੁਣ ਕੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਗਤ ਵਿੱਚ ਭੇਜਿਆ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗਮਾਏ ਪਠਾਇਆ। 1469 ਨੂੰ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਹੋਇਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਹੋਇਆ ਹੈ। ਜਿਹੜਾ ਅੰਧਕਾਰ ਸੀ, ਪਾਪ ਸੀ, ਜ਼ੁਲਮ ਸੀ, ਉਹ ਸਾਰੇ ਦੌੜ ਗਏ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿਵੇਂ ਦੌੜ ਗਏ? ਕਹਿੰਦੇ ਰਾਤ ਹੁੰਦੀ ਹੈ, ਰਾਤ ਵਿੱਚ ਹਨੇਰਾ ਹੈ, ਤਾਰੇ ਨੇ, ਪਰ ਜਦੋਂ ਸੂਰਜ ਚੜ੍ਹਦਾ ਹੈ ਨਾ, ਇਹ ਰਾਤ ਦਾ ਹਨੇਰਾ ਦੂਰ ਹੋ ਜਾਂਦਾ ਹੈ, ਇਹ ਤਾਰੇ ਸਾਰੇ ਛਿਪ ਜਾਂਦੇ ਹਨ। ਜਦੋਂ ਜੰਗਲ ਵਿੱਚ ਸ਼ੇਰ ਗਰਜਦਾ ਹੈ ਤਾਂ ਹਿਰਨਾਂ ਦੀਆਂ ਡਾਰਾਂ ਦੌੜ ਜਾਂਦੀਆਂ ਹਨ, ਉਹਨਾਂ ਨੂੰ ਟਿਕਣ ਨਹੀਂ ਪਾਉਂਦੀਆਂ। ਕਹਿੰਦੇ ਇਸੀ ਤਰ੍ਹਾਂ ਅੱਜ ਸੰਸਾਰ ਵਿੱਚ ਗੁਰੂ ਨਾਨਕ ਰੂਪੀ ਸੂਰਜ ਚੜ੍ਹ ਗਿਆ ਹੈ ਤੇ ਇਹ ਜਿਹੜੇ ਦੁਨੀਆਂ ਵਿੱਚ ਜ਼ੁਲਮਾਂ ਦੇ ਪਾਪਾਂ ਦਾ ਹਨੇਰਾ ਸੀ, ਇਹ ਸਭ ਦੂਰ ਹੋ ਗਿਆ ਹੈ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਭਲੋਆ। ਕਹਿੰਦੇ ਸ਼ੇਰ ਬੁਕੇ ਮੁਰਗਾਵਲੀ, ਭੰਨੀ ਜਾਏ ਨਾ ਧੀਰ ਧਰੋਆ, ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਿਸੋਆ। ਬਾਬੇ ਤਾਰੇ ਚਾਰ ਚੱਕ, ਨੋ ਖੰਡ ਪ੍ਰਥਮੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਗੁਰੂ ਨਾਨਕ ਦੇ ਪਾਤਸ਼ਾਹ ਜੀ ਇੱਕ ਦੇਵੀ ਦੀ ਤਰ੍ਹਾਂ ਸੀ, ਇੱਕ ਚਿਰਾਗ ਦੀ ਤਰ੍ਹਾਂ ਸੀ। ਤੇ ਚਿਰਾਗ ਦਾ ਕੰਮ ਕੀ ਹੁੰਦਾ ਹੈ, ਦੀਵੇ ਦਾ ਕੀ ਕੰਮ ਹੁੰਦਾ? ਦੀਵਾ ਜਿਹੜਾ ਨਾ ਆਪਣੇ ਪ੍ਰਕਾਸ਼ ਦੇ ਰਾਹੀਂ, ਆਪਣੀ ਰੋਸ਼ਨੀ ਦੇ ਰਾਹੀਂ ਹਨੇਰੇ ਨੂੰ ਦੂਰ ਕਰ ਦਿੰਦਾ ਹੈ। ਜਦੋਂ ਦੀਵਾ ਜਗਦਾ ਹੈ, ਹਨੇਰਾ ਦੂਰ ਹੋ ਜਾਂਦਾ ਹੈ, ਹਰੇਕ ਮਨੁੱਖ ਨੂੰ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਹਰੇਕ ਮਨੁੱਖ ਦੇ ਅੰਦਰ ਚਾਨਣ ਹੁੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੀ ਉਪਮਾ ਵਿੱਚ ਗੁਰੂ ਅਰਜਨ ਦੇਵ ਪਿਤਾ ਮਹਾਰਾਜ ਜੀ ਨੇ ਸਵਈਏ ਲਿਖੇ ਤੇ ਉਹਨਾਂ ਸਵਈਆਂ ਵਿੱਚ ਇਹ ਗੱਲ ਦਰਜ ਕਰ ਦਿੱਤੀ ਕਿ ਗੁਰੂ ਨਾਨਕ ਪਾਤਸ਼ਾਹ ਇੱਕ ਚਿਰਾਗ ਦੀ ਤਰ੍ਹਾਂ ਸੀ, ਗੁਰੂ ਨਾਨਕ ਪਾਤਸ਼ਾਹ ਇੱਕ ਦੇਵੀ ਦੀ ਤਰ੍ਹਾਂ ਸੀ, ਜਿਸ ਦੀਵੇ ਨੇ ਜਗਤ ਵਿੱਚ ਚਾਨਣ ਕੀਤਾ। ਉਹਨਾਂ ਦਾ ਸਵਈਆ ਮੈਂ ਮੰਗਲਾ ਚਰਨ ਵਿੱਚ ਵੀ ਪੜ੍ਹਿਆ ਸੀ, ਗੁਰੂ ਅਰਜਨ ਦੇਵ ਪਿਤਾ ਮਹਾਰਾਜ ਜੀ ਦਾ ਸਵਈਆ, ਪ੍ਰਭ ਦਾਤੋ ਦਾਤਾਰ ਪਰਿਓ ਜਾਚਕ ਇੱਕ ਸਰਨਾ, ਮਿਲੈ ਦਾਨ ਸੰਤ ਰੇਨ ਜੇ ਲਗ ਭਵ ਜਲ ਤਰਨਾ, ਬਿਨਤ ਕਰੋ ਅਰਦਾਸ ਸੁਨੋ ਜੇ ਠਾਕੁਰ ਭਾਵੈ, ਦੇਹ ਦਰਸ ਮਨ ਚਾਓ ਭਗਤ ਇਹ ਮਨ ਠਹਿਰਾਵੈ, ਬਲਿਓ ਚਰਾਗ ਅੰਧਿਆਰ ਮੈਂ ਸਭ ਕਲ ਉਧਰੀ ਇੱਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮੈਂ ਜਨ ਨਾਨਕ ਗੁਰਪਾਰ ਬ੍ਰਹਮ। ਗੁਰੂ ਨਾਨਕ ਪਾਤਸ਼ਾਹ ਜੀ ਇੱਕ ਦੀਵੀ ਦੀ ਤਰ੍ਹਾਂ ਪੈਦਾ ਹੋਏ ਨੇ। ਮੈਂ ਬੇਨਤੀ ਕਰਾਂ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਹੈ, ਦਾਈ ਦੌਲਤਾਂ ਨੇ ਆਪਣੇ ਹੱਥਾਂ ਵਿੱਚ ਲਿਆ ਹੈ ਤੇ ਵਧਾਈਆਂ ਦੇਣ ਵਾਸਤੇ, ਮੁਬਾਰਕਾਂ ਦੇਣ ਵਾਸਤੇ ਪਿਤਾ ਮਹਿਤਾ ਕਾਲੂ ਜੀ ਦੇ ਕੋਲ ਗਈ ਹੈ। ਅੱਗੇ ਪਿਤਾ ਮਹਿਤਾ ਕਾਲੂ ਜੀ ਨੇ ਖੁਸ਼ੀ ਵਿੱਚ, ਆਨੰਦ ਵਿੱਚ ਪੈਸਿਆਂ ਦਾ, ਰੁਪਿਆਂ ਦਾ ਥਾਲ ਭਰਿਆ ਹੋਇਆ ਹੈ, ਕਿਉਂਕਿ ਅੱਤ ਦੇ ਅਮੀਰ ਸੀ ਪਿਤਾ ਮਹਿਤਾ ਕਾਲੂ ਜੀ। ਕਹਿੰਦੇ ਰੁਪਿਆਂ ਦਾ ਥਾਲ ਭਰਿਆ ਹੋਇਆ ਹੈ ਤੇ ਦੌਲਤਾ ਦਾਈ ਨੂੰ ਦੇਣ ਲੱਗੇ ਨੇ। ਦੌਲਤਾ ਦਾਈ ਕਹਿੰਦੀ ਹੈ, ਕਾਲੂ ਜੀ ਇਹ ਕੀ? ਕਹਿੰਦੇ ਮਹਿਤਾ ਜੀ, ਦੌਲਤਾ ਦਾਈ ਇਹ ਤੇਰੇ ਵਾਸਤੇ ਵਧਾਈਆਂ ਨੇ, ਇਹ ਤੇਰੇ ਵਾਸਤੇ ਧਨ ਹੈ ਕਿ ਮੇਰੇ ਘਰ ਵਿੱਚ ਲੜਕਾ ਪੈਦਾ ਹੋਇਆ ਹੈ। ਜਦੋਂ ਬੱਚਾ ਪੈਦਾ ਹੁੰਦਾ ਨਾ ਘਰ ਵਿੱਚ, ਖਾਸ ਕਰਕੇ ਮੁੰਡਾ ਪੈਦਾ ਹੋਵੇ ਤੇ ਪਿਤਾ ਨੂੰ ਅੱਤ ਦੀ ਖੁਸ਼ੀ ਹੁੰਦੀ ਹੈ। ਪਿਤਾ ਮਹਿਤਾ ਕਾਲੂ ਜੀ ਅੱਤ ਦੇ ਖੁਸ਼ ਤੇ ਕਹਿੰਦੇ ਥਾਲ ਭਰ ਕੇ ਰੁਪਿਆਂ ਦਾ ਉਹ ਦੌਲਤਾ ਦਾਈ ਨੂੰ ਦੇਣ ਲੱਗੇ ਨੇ ਤੇ ਦੌਲਤਾ ਦਾਈ ਕਹਿੰਦੀ ਹੈ, ਮਹਿਤਾ ਜੀ ਇਹਨਾਂ ਰੁਪਿਆਂ ਪੈਸਿਆਂ ਦੀ ਲੋੜ ਨਹੀਂ, ਕਿਉਂਕਿ ਮੈਂ ਤਾਂ ਬੱਚੇ ਦੇ ਦਰਸ਼ਨ ਕਰਕੇ ਰਜ ਗਈ ਹਾਂ, ਹੁਣ ਇਸ ਦੁਨੀਆ ਵੀ ਧਨ ਦੀ ਮੈਨੂੰ ਕੋਈ ਲੋੜ ਨਹੀਂ। ਜਦੋਂ ਮਨੁੱਖ ਪੂਰੇ ਸਤਿਗੁਰੂ ਨੂੰ ਮਿਲ ਪਏ ਨਾ ਤੇ ਪੂਰੇ ਸਤਿਗੁਰੂ ਦੇ ਦਰਸ਼ਨ ਹੋ ਜਾਣ, ਮਨੁੱਖ ਦੀ ਆਤਮਾ ਨੂੰ ਆਨੰਦ ਪ੍ਰਾਪਤ ਹੋ ਹੀ ਜਾਂਦਾ, ਕਿਉਂਕਿ ਪੂਰਾ ਸਤਿਗੁਰੂ ਹੁੰਦਾ ਉਹੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਚਨ ਨੇ, ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮਪਦ ਲਈਏ। ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਸਮਾਗਮ ਮਨਾ ਰਹੇ ਹਾਂ। ਗੁਰੂ ਅਰਜਨ ਦੇਵ ਪਿਤਾ ਮਹਾਰਾਜ ਜੀ ਕਹਿੰਦੇ ਨੇ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਗੁਰੂ ਨੇ ਸਾਨੂੰ ਸਾਰਿਆਂ ਨੂੰ ਰਾਗੀ ਬਣਾਇਆ ਹੈ, ਸਭ ਨੂੰ ਗੁਰਬਾਣੀ ਗਾਇਨ ਅਤੇ ਸੁਣਨ ਦਾ ਬਲ ਦਿੱਤਾ ਹੈ। ਇਸੇ ਮੰਤਵ ਨਾਲ
मनमोहन सिंह पोपली लाइव टेरा टेरा ने गुरबाणी कीर्तन नो सीधा लखनऊ तो शुरू करके आज देशां विदेशां तक यूट्यूब के जरिए पहुंचा के एक मुकाम हासिल किया है। गुरु इन्हां दी गुरबाणी प्रचार प्रसार में बल बख्शे ते सेवा कर दियां गुरु दियां खुशियां प्राप्त करते रहें। वाहिगुरु जी का खालसा, वाहिगुरु जी की फतेह।